अज आपां वचन दे विच्चों जो सीखना है वह है फेथफुलनेस, वफादारी दे बारे विच अज आपां परमेश्वर दे कोलों सीखना है। जिदा आपां गल कीती कि जिहड़ा थोड़े विच वफादार नहीं आ वह बहुते विच भी वफादार नहीं हो सकता। सो अज आपां परमेश्वर की हजूरी दे विच वचन दे विच्चों सीखना भी आ और परमेश्वर दे नाल ए प्रोमिस भी करना है और परमेश्वर जी तो यह मंगना भी आ कि प्रभु जी सानू तुसी वफादार बनाओ, क्योंकि वचन दे विच लिखिया मंगो ते तुहानू दिता जाएगा। पर बहुत वारी की हुंदा आपां परमेश्वर तो कैड़ियां चीज़ां मंगते हैं, आपां हीलिंग मंगते हैं हीलिंग हो जाती है, आपां घर मंगते हैं घर मिल जाता है, आपां बच्चों विदेश भेजना मंगते हैं बच्चे विदेश नू जांदे आ, आपां जॉब मंगते हैं जॉब मिल जाती है। जे साडियां दुनिया दियां चीज़ां मंगण दे नाल परमेश्वर साडियां जरूरतां नू पूरियां करदे आ, जरूरी आ कि असी परमेश्वर तो आत्मक चीज़ां भी मंगणियां शुरू करिए। हालेलुया। सो आत्मक चीज़ां कहड़ियां आ, आपां परमेश्वर तो मंगीए कि प्रभु सानू वफादारी दिओ, परमेश्वर सानू सच्चाई वाला जीवन दिओ, परमेश्वर सानू आशीष वाला जीवन दिओ, प्रभु सानू प्रार्थना वाला जीवन दिओ, प्रभु जी सानू पवित्रताई वाला जीवन दिओ, प्रभु साथों हेराफेरियां दूर हो जाण, ये भी चीज़ां आपां नू मंगणियां पैणियां आ। क्योंकि कोई भी मनुख अपनी ताकत दे नाल कुछ नहीं कर सकता, भावें असी तुहानू जदों तुसी सानू मिलदे असी तुहानू कहने तुसी झूठ बोलना छड्ड दिओ, तुसी पाप करना छड्ड दिओ, क्योंकि असी तुहानू दस ही सकते हैं। पर इस चीज़ नू असी समझते हैं कि तुसी अपनी ताकत दे नाल नहीं छड्ड सकते। बहुत वारी वचन दे विच्चों समझाया जांदा है कि आपां प्यार करना है हरेक नाल प्यार करना, क्योंकि वचन दे विच लिखा अपने दुश्मनां नाल भी प्यार करो। असी हज़ार दे विच्चों 995 जणियां दे नाल प्यार करन नू रेडी हो जाने हैं, पर पांच लोग कुछ एहो जे हुंदे साडी जिंदगी दे विच जिन्हां लई किते ना किते थोड़ी जिही कड़त्तन साडे दिल विच रह ही जांदी आ। सानू लगदा इन्हां ने इन्ना ज़्यादा खराब साडे नाल कीता कि नहीं मैं बाकी सब कुछ कर सकदा, प्रभु जे तू मैनू कहें धुप्पे खड़ा रह मैं धुप्पे खड़ा हो जूँ, जे तू कहें मैनू तू भुख हड़ताल कर ला मैं वह भी कर लूँ, पर आ पांच बंदियां नू माफ़ करना जिहड़ा आ इह मैथों नहीं होना। इस चीज़ तो पता लगता कि असी अपने क्रोध उत्ते फतेह अपने वस नाल अपने जोर नाल नहीं पा सकते। इसलिए हरेक ओ चीज़ जिहड़ी सानू वफादारी तो दूर रखती है, जिहड़ी सानू परमेश्वर के नेड़े जाण तो रोकती है, उन्नू असी अपने तो दूर अपनी ताकत नाल नहीं कर सकते, पर परमेश्वर की ताकत दे नाल सब कुछ हो सकता है। हालेलुया। कुछ लोग आ कुछ भरा या कुछ भैन भी आ जड़िया नशे दियाँ आदि आ, वह बहुत जोर लाते असी नशा छड़ना आ, असी ड्रग नहीं लैनी। कई लोग आ वह फोन का नशा उन्होंने लग्या आ, किसी नू टीवी देखण का नशा लग्या आ, किसी नू शराब का नशा लग्या आ, और वह इन नशियां नू छड़न की कोशिश भी करते आ, पर उन्हां दे विचों कामयाब नहीं हो पाते, क्योंकि मनुख अपनी ताकत नाल कुछ नहीं कर सकता। प्रॉब्लम कदों हुंदी है जदों असी अपना जोर लाने हैं, पर वचन दे विच लिखिया मैं सब कुछ कर सकता हाँ उहदे वसीले जिहड़ा मैनू ताकत अते जोर बख्शदा है। असी किहदे वसीले नाल कर सकते हैं? प्रभु येसु मसीह दे नाम दे वसीले नाल, परमेश्वर दी सामर्थ दे वसीले दे नाल। सो ओ चीज़ां जिहड़ियां साथों नहीं छुटदियां, ओ कड़वाहट जिहड़ी साडे दिल चों नहीं निकलदी, ओ नफरत, ओ हेराफेरी, ओ झूठ बोलण दी आदत, ओ नशा करन दी आदत, ओ टैलीविज़न देखण दी आदत, इंटरनेट विच फसे रहण दी आदत, जिहड़ी साडे जोर नाल नहीं छुटदी, सानू प्रार्थना करनी पैणी आ, सानू मंगणा पैणा परमेश्वर दे कोलों। प्रभु जी वचन दे विच लिख्या आ मंगो ते दित्ता जाऊगा। पिता परमेश्वर मैनूं इस भैड़ी आदत तो आजादी दिओ, मैं इस भैड़ी आदत तो आजादी मंगदा हाँ, मैं नशे की भैड़ी आदत तो आजादी मंगदा हाँ, मैं फलानी भैड़ी आदत तो आजादी मंगदा हाँ, प्रभु मैनू वफादारी दिओ। बहुत सारे लोग आ वह प्रार्थना नहीं कर पाते, और वह कहें असी प्रार्थना करने की बहुत कोशिश करते हैं, साडा मन नहीं लगता प्रार्थना दे विच। समस्या किसी एक मनुख की नहीं आ,
कभी कभी यह समस्या साढ़े नाल भी हो जाती है कि प्रार्थना दे विच बैठते हैं पर मन किधरे किधरे भज्जा फिरदा है। सो तुसी इतना परेशान ना होवो कि शायद तुसी कल्ले इस प्रॉब्लम नू फेस कर रहे हैं, क्योंकि जिहड़ा शैतान है वह नहीं चाहता कि साडा मन परमेश्वर दे नाल जुड़े, साडी आवाज़ परमेश्वर तक पहुँचे। वह साडे मन दे विच ख्याल पाउंदा है पर आपां एक लड़ाई लड़नी है, आपां प्रार्थना दे विच बहना ही आ। क्योंकि बहुत वारी की आ आपां इस एक्सक्यूज़ नू बना लैने, नहीं जद प्रार्थना मन नाल कीती नहीं जाती फिर वह प्रार्थना करन दा की फायदा आ। असी प्रार्थना तो नहीं करते क्योंकि मन नहीं लगता, तो जे मन नाल नहीं करांगे वो सुनी नहीं जाएगी। पर मैं तुहानू दसना चाहनी हाँ, प्रार्थना का समा निश्चित कर लो, मन अपने आप लगना शुरू हो जूगा। हालेलुया। जदों न्याणे नू आपां स्कूल च एडमिशन दवाने आ, जांदियां ही वह दूणी का पहाड़ा पढ़ना नहीं शुरू कर दिंदा, जांदियां ही वह ABC लिखना शुरू नहीं कर दिंदा, पहला उन्हूं पूरने पा के देने पैंदे आ। फिर वह कभी डंडी ऐनू जांदी आ, कभी वह डंडी ऐनू जांदी आ, पर एक दिन इहो जिहा आउंदा वह अक्खर जोड़ के पूरी दी पूरी चिट्ठी लिखनी ते पढ़नी शुरू कर दिंदा आ, वह हिसाब किताब करने शुरू कर दिंदा आ। आपां भी आत्मक लैवल च कभी कभी न्याणे हो सकते हैं, कभी कभी किसी टैस्ट विच हो सकते हैं, एग्जाम दे दिनां च जिहड़े परचे पैण दे दिन उन्हां दिनां दे विच हो सकते, इम्तिहानां च हो सकते हैं, पर इहदा मतलब यह नहीं कि असीं हार मन लैणी आ। वफादारी का मतलब सिर्फ यही नहीं है कि असीं सिर्फ उन्हूं फाइनैंशली लईए, वफादारी का मतलब आ कि हर हालत दे विच असी परमेश्वर दे नाल बने रहिए। जिहड़ी वफादारी असी अज गल कर रहे हैं वह है परमेश्वर दे नाल वफादारी। उहदा मतलब आ परमेश्वर दे नाल फेथफुल रहना, परमेश्वर दे नाल वफादार रहना। परमेश्वर दे नाल वफादार किद्दां रहा जा सकता? कभी कभी असी एक्सक्यूज बना दिंदे आ, असी जी ठीक नहीं, साडा लक दुखदा, असी बैठ के प्रार्थना नहीं कर सकते, असी प्रार्थना करते सानू वासियां आउण लग जांदियां, असी प्रार्थना करते जे अखां बंद करते सानू डर लगन लग जांदा। मैं नहीं कहिंदी कि तुसी झूठ बोलदे आ, मैं तुहाडियां गल्लां ते यकीन करदी हाँ कि इदां ही हुंदा होऊगा तुहाडे नाल, पर ये वफादारी नहीं आ। कुछ भी होवे तुसी एक जंग लड़ रहे हो शैतान दे नाल। वचन दे विच लिखिया साडी लड़ाई लहू ते मांस नाल नहीं आ, आत्मक दुनिया दे जोधियां दे नाल आ। शैतान ने कहना तू प्रार्थना ना कर, तुहानू कहना पैना मैं प्रार्थना करनी आ। तुसी प्रार्थना करन बहना, मन मज्जां चौण चले जाना, मन पट्ठे पौण चले जाना, मन गुआंढियां दे घर चले जाना, मन किसे दे ब्याह शादी च चले जाना, मन करजियां दे विच चले जाना, तेरी आ समस्या पई, तेरी आ समस्या पई। भावें तुहानू एक घंटा यही लड़ाई क्यों ना लड़नी पवे कि मेरे मन वापस आ जा ते प्रार्थना च बैठ, ए मेरे मन वापस मोड़ ते प्रार्थना च बैठ, ए मेरे मन परमेश्वर दे नाल गल कर। हो सकदा तुहानू एक महीना यही लड़ाई लड़नी पवे, पर मैं तुहानू दस दी हां जिहड़े कोशिश करदे उही सफल हुंदे आ। हालेलुया। सानू कोशिश करनी पैणी आ, जे असी कोशिश नहीं करूंगे कदी सफल नहीं हो सकांगे। साडा मन साडी सुनना शुरू करूगा जदों असी उहनू सुनाउणी शुरू करांगे। बहुत वारी असी मन दी सुनदे रहिंदे आ, मन कहिंदा उठ जा, असी उठ जांदे आ, उह कहिंदा थोड़ा चिर सौं ला, फिर प्रार्थना करी असी सौं जांदे आ, फिर जद नू कोई भैण भरा आ जांदा की आ, असी मन दी वफादारी करनी शुरू कर दिंदे, परमेश्वर दी वफादारी तों पिछे हट जांदे आ। इस प्रार्थना दे विच वफादारी, पर परमेश्वर सातों हर पक्ष दे विच वफादारी चाहते हैं। साढ़े अंदर एक सेवा भावना होनी चाहिए है। मैं जानती हाँ तुहाडे विचों बाले ओ आ जिहड़े बहुत सारे थावां दे उत्ते धक्के खा के आए आ, और लोगों के झूठे बर्तन धो के उन्होंने सेवा की आ कि परमेश्वर साडी आवाज़ नू सुने, साडी बेनती नू सुने, पर नहीं सुनी गई। रब की कोई योजना होगी जेदा करके नहीं सुनी गई, पर जे साड़ी आवाज़ इन्नी सौखी सुन ली परमेश्वर ने कि असी एक बार आण के क्या प्रभु साढ़े गुनाह माफ कर दे, तो साड़ी बेनती नू सुन लै, परमेश्वर ने साढ़े गुनाहों नू माफ कर दिता, साड़ी प्रार्थना बेनती नू सुन लिया, तो हुण साड़ी ओ सेवा भावना कित्थे गई, साड़ी वो वफादारी कित्थे गई। बहुत सारे मनुख इस जगह पर बैठे जिन्हां ने दूजियां दियां जुत्तियां अपनियां चुन्नियां ते अपने साफियां दे नाल साफ कीतियां आ,
ਉਹ ਸੇਵਾ ਭਾਵਨਾ ਸਾਡੀ ਕਿੱਥੇ ਗਈ? ਅਸੀਂ ਨਹੀਂ ਕਹਿੰਦੇ ਤੁਸੀਂ ਆਪਣੇ ਸਾਫਿਆਂ ਦੇ ਨਾਲ ਆਪਣੀਆਂ ਚੁੰਨੀਆਂ ਦੇ ਨਾਲ ਜੁੱਤੀਆਂ ਸਾਫ ਕਰੋ ਲੋਕਾਂ ਦੀਆਂ, ਬਿਲਕੁਲ ਨਹੀਂ ਕਹਿੰਦੇ। ਐਟ ਲੀਸਟ ਜੋ ਸਾਨੂੰ ਕਰਨਾ ਚਾਹੀਦਾ ਉਹ ਤੇ ਆਪਾਂ ਕਰਿਆ ਕਰੀਏ। ਬੇਸ਼ੱਕ ਆਪਾਂ ਵਰਦੀ ਨਹੀਂ ਪਾ ਕੇ ਆਉਂਦੇ, ਪਰ ਸਾਡੇ ਆਤਮਾ ਦੇ ਉੱਤੇ ਤਾਂ ਇੱਕ ਵਸਤਰ ਜਿਹੜੇ ਆ ਪਰਮੇਸ਼ਵਰ ਨੇ ਪਾਏ ਹੋਏ ਆ, ਉਹ ਆਤਮਕ ਵਸਤਰ ਜਿਨ੍ਹਾਂ ਵਸਤਰਾਂ ਨੇ ਸਾਡੇ ਗੁਨਾਹਾਂ ਨੂੰ ਢੱਕਿਆ ਹੋਇਆ ਆ। ਇਹ ਨਾ ਹੋਵੇ ਕਿ ਸਾਡੀ ਘੱਟ ਵਫਾਦਾਰੀ ਦੇਖ ਕੇ ਪਰਮੇਸ਼ਵਰ ਉਹਨਾਂ ਵਸਤਰਾਂ ਨੂੰ ਸਾਡੇ ਉੱਤੋਂ ਲਾ ਸੁੱਟੇ ਤੇ ਸਾਡੇ ਗੁਨਾਹ ਨੰਗੇ ਹੋ ਜਾਣ। ਵਚਨ ਵਿੱਚ ਲਿਖਿਆ, ਧੰਨੇ ਆ ਉਹ ਮਨੁੱਖ ਜਿਹਦੇ ਗੁਨਾਹ ਯਹੋਵਾ ਉਹਦੇ ਲੇਖੇ ਨਹੀਂ ਗਿਣਦਾ। ਕਹਿੰਦਾ ਧੰਨੇ ਆ ਉਹ ਮਨੁੱਖ ਜਿਹਦੇ ਪਾਪ ਢਕੇ ਹੋਏ ਆ ਤੇ ਪਰਮੇਸ਼ਵਰ ਉਹਦੇ ਪਾਪ ਉਹਦੇ ਲੇਖੇ 'ਚ ਨਹੀਂ ਗਿਣਦਾ। ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਵਰ ਉਦੋਂ ਸਾਡੇ ਗੁਨਾਹਾਂ ਦੀ ਕਾਊਂਟਿੰਗ ਨਹੀਂ ਕਰਦੇ। ਪ੍ਰਭੂ ਜੀ ਕਿ ਮੈਂ ਨਹੀਂ ਤੇਰੀ ਪ੍ਰਾਰਥਨਾ ਸੁਣਨੀ, ਤੂੰ ਇੰਨੇ ਗੁਨਾਹ ਕਰਕੇ ਆਇਆ, ਉਹਨਾਂ ਲਈ ਇੰਨਾ ਹੀ ਕਾਫੀ ਆ ਕਿ ਇੰਨੇ ਗੁਨਾਹ ਕੀਤੇ ਪਰ ਇਹਨੇ ਮੰਨ ਲਿਆ ਕਿ ਮੈਂ ਗੁਨਾਹਗਾਰ ਹਾਂ, ਹੁਣ ਤੋਂ ਮੈਂ ਇਹਦੀ ਪ੍ਰਾਰਥਨਾ ਸੁਣਾਂਗਾ। ਉਹ ਇੰਨਾ ਦਇਆ ਦਾ ਸਾਗਰ ਪਰਮੇਸ਼ਵਰ ਕਿ ਅਸੀਂ ਉਹਦੀ ਦਇਆ ਦੇ ਜਿਹੜੇ ਆ ਅਸੀਂ ਅਕਿਰਤ ਕਰਨ ਨਹੀਂ ਹੋ ਗਏ ਕਿ ਅਸੀਂ ਉਹਦੀ ਦਇਆ ਦਾ ਮੁੱਲ ਪਾਉਣਾ ਬੰਦ ਕਰ ਦਿੱਤਾ। ਕੀ ਤੁਸੀਂ ਪਰਮੇਸ਼ਵਰ ਦੀ ਪਸੰਦ ਦੇ ਬਣਨਾ ਨਹੀਂ ਚਾਹੁੰਦੇ? ਕੀ ਤੁਸੀਂ ਨਹੀਂ ਚਾਹੁੰਦੇ ਕਿ ਪ੍ਰਭੂ ਤੁਹਾਨੂੰ ਪਸੰਦ ਕਰਨ? ਕੀ ਤੁਸੀਂ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਬਣੀ ਰਹੇ? ਇਹਦੇ ਵਿੱਚ ਮੇਰਾ ਕੋਈ ਨਿੱਜੀ ਸਵਾਰਥ ਨਹੀਂ ਆ, ਪਰ ਮੇਰੀ ਹਮਦਰਦੀ ਆ ਤੁਹਾਡੇ ਨਾਲ। ਜਦੋਂ ਤੁਸੀਂ ਹੱਸਦੇ ਹੋ ਤੇ ਅਸੀਂ ਵੀ ਆਪਣੇ ਘਰਾਂ ਦੇ ਵਿੱਚ ਹੱਸਦੇ ਆ ਕਿ ਪ੍ਰਭੂ ਤੁਹਾਡਾ ਧੰਨਵਾਦ, ਤੁਹਾਡੇ ਲੋਕੀ ਰੋਂਦੇ ਹੋਏ ਆਏ ਸੀ, ਹੱਸਦੇ ਹੋਏ ਜਾਂਦੇ ਆ, ਹੱਸਦੇ ਹੋਏ ਚਿਹਰੇ ਲੈ ਕੇ ਸਾਨੂੰ ਮਿਲਦੇ ਆ। ਤੁਸੀਂ ਉਦੋਂ ਹੱਸਦੇ ਹੋ ਜਦੋਂ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਆਉਂਦੀ ਆ, ਜਦੋਂ ਤੁਹਾਡੇ ਦੁੱਖ ਕੱਟੇ ਜਾਂਦੇ ਆ, ਤੁਹਾਡੇ ਚਿਹਰੇ ਦੇ ਉੱਤੋਂ ਪਰਮੇਸ਼ਵਰ ਹੰਝੂਆਂ ਨੂੰ ਪੂੰਝ ਦਿੰਦੇ ਤੇ ਆਪਣੇ ਮੁਸਕਾਹਟ ਨੂੰ ਖਿਲਾਰ ਦਿੰਦੇ, ਉਦੋਂ ਤੁਸੀਂ ਹੱਸਦੇ ਆ। ਕੀ ਤੁਸੀਂ ਚਾਹੁੰਦੇ ਆ ਕਿ ਆਪਾਂ ਰੋਂਦੇ ਹੀ ਰਹੀਏ? ਕੀ ਤੁਸੀਂ ਚਾਹੁੰਦੇ ਜੇ ਇਸ ਸਮੱਸਿਆ 'ਚ ਆਪਾਂ ਆਏ ਉਹਦੇ ਵਿੱਚ ਹੀ ਫਸੇ ਰਹੀਏ? ਅਗਰ ਅਸੀਂ ਚਾਹੁੰਦੇ ਅਸੀਂ ਆਪਣੀਆਂ ਸਮੱਸਿਆਵਾਂ 'ਚੋਂ ਬਾਹਰ ਆਈਏ, ਇਹ ਸਿਰਫ ਖੋਜੇਵਾਲ ਚਰਚ ਦੇ ਲਈ ਰੂਲ ਨਹੀਂ ਆ, ਹਰ ਇਨਸਾਨ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਇਹ ਹੋਣਾ ਚਾਹੀਦਾ ਆ। ਅਗਰ ਅਸੀਂ ਚਾਹੁੰਦੇ ਅਸੀਂ ਆਪਣੀਆਂ ਸਮੱਸਿਆਵਾਂ 'ਚੋਂ ਬਾਹਰ ਆਈਏ, ਅਸੀਂ ਆਪਣੇ ਦੁੱਖ 'ਚੋਂ ਬਾਹਰ ਆਈਏ, ਸਾਨੂੰ ਪਰਮੇਸ਼ਵਰ ਜੀ ਦੇ ਨਾਲ ਵਫ਼ਾਦਾਰ ਹੋਣਾ ਹੀ ਪੈਣਾ ਆ। ਤੁਸੀਂ ਇਸ ਲਈ ਆਪਾਂ ਬਹੁਤ ਜ਼ਰੂਰੀ ਆ ਕਿ ਆਪਾਂ ਵਫ਼ਾਦਾਰ ਹੋਈਏ। ਆਓ ਦੇਖਾਂਗੇ ਕਹੌਤਾਂ ਦੀ ਪੁਸਤਕ ਉਸਦਾ 16 ਨੰਬਰ ਅਧਿਆਏ ਔਰ ਉਸਦੀ 7 ਨੰਬਰ ਪੰਕਤੀ ਦੇ ਵਿੱਚ ਇੱਦਾਂ ਲਿਖਿਆ ਹੈ, ਜਦ ਕਿਸੇ ਦੀ ਚਾਲ ਯਹੋਵਾ ਨੂੰ ਪਾਉਂਦੀ ਹੈ ਤਾਂ ਉਹ ਉਸ ਦੇ ਵੈਰੀਆਂ ਦਾ ਵੀ ਉਸ ਨਾਲ ਮੇਲ ਕਰਾਉਂਦਾ ਹੈ। ਹਾਲੇਲੂਇਆ। ਸੋ ਵਚਨ ਕੀ ਦੱਸਦਾ? ਜਦੋਂ ਕਿਸੇ ਦੀ ਚਾਲ ਯਹੋਵਾ ਨੂੰ ਪਾਉਂਦੀ ਹੈ ਤਾਂ ਉਹ ਉਸ ਦੇ ਵੈਰੀਆਂ ਦਾ ਵੀ ਉਸ ਨਾਲ ਮੇਲ ਕਰਾਉਂਦਾ ਹੈ। ਇੱਥੋਂ ਸਾਨੂੰ ਸਾਫ਼ ਸਮਝ ਆਉਂਦੀ ਆ ਕਿ ਯਹੋਵਾ ਪਰਮੇਸ਼ਵਰ ਸਾਡੀ ਚਾਲ ਦੇ ਉੱਤੇ ਆਪਣੀ ਨਜ਼ਰ ਰੱਖਣ ਵਾਲਾ ਪਰਮੇਸ਼ਵਰ ਆ। ਆਪਾਂ ਕਹਿੰਦੇ ਕੀ ਹਾਲ ਚਾਲ ਆ, ਕਹਿਣਾ ਫਲਾਨੇ ਦਾ ਚਾਲ ਚੱਲਣ ਚੰਗਾ ਆ, ਫਲਾਨੇ ਦਾ ਚਾਲ ਚੱਲਣ ਠੀਕ ਨਹੀਂ ਆ। ਚਾਲ ਦਾ ਮਤਲਬ ਇਹੀ ਨਹੀਂ ਆ ਕਿ ਫਲਾਨਾ ਲੰਗ ਮਾਰ ਕੇ ਤੁਰਦਾ ਤੇ ਫਲਾਨਾ ਦੋ ਲੱਤਾਂ ਦੇ ਨਾਲ ਸਿੱਧਾ ਤੁਰਦਾ ਆ। ਚਾਲ ਦਾ ਮਤਲਬ ਆ ਸਾਡਾ ਪਰਸਨਲ ਕਰੈਕਟਰ ਕਿੱਦਾਂ ਦਾ ਆ, ਸਾਡਾ ਨਿੱਜੀ ਚਰਿੱਤਰ ਕਿੱਦਾਂ ਦਾ ਆ, ਸਾਡਾ ਜੀਵਨ ਕਿੱਦਾਂ ਦਾ ਆ। ਸੋ ਵਚਨ ਇੱਦਾਂ ਦੱਸਦਾ ਕਿ ਸਾਡੇ ਜੀਵਨ ਉੱਤੇ, ਸਾਡੇ ਕਰੈਕਟਰ ਦੇ ਉੱਤੇ, ਸਾਡੇ ਚਾਲ ਚੱਲਣ ਦੇ ਉੱਤੇ ਪਰਮੇਸ਼ਵਰ ਦੀ ਅੱਖ ਲੱਗੀ ਹੋਈ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਧਨ ਫਸਿਆ ਹੋਇਆ ਆ, ਬਹੁਤ ਸਾਰੇ ਲੋਕ ਆ ਜਿਹੜੇ ਬਿਮਾਰੀਆਂ 'ਚ ਫਸੇ ਹੋਏ ਆ, ਬਹੁਤ ਸਾਰੇ ਲੋਕ ਆ ਜਿਹੜੇ ਸਰਾਪ ਦੇ ਹੇਠ ਆ, ਬਹੁਤ ਸਾਰੇ ਲੋਕ ਆ ਜਿਹੜੇ ਦੁਸ਼ਟ ਦੀ ਗੁਲਾਮੀ ਦੇ ਵਿੱਚ ਆ, ਔਰ ਲੰਬੇ ਸਮੇਂ ਤੋਂ ਉਹ ਯਿਸੂ ਮਸੀਹ ਦਾ ਨਾਮ ਲੈ ਕੇ ਪ੍ਰਾਰਥਨਾ ਕਰ ਰਹੇ ਆ ਪਰ ਉਹਨਾਂ ਦੇ ਜੀਵਨ 'ਚ ਆਜ਼ਾਦੀ ਨਹੀਂ ਆ, ਡਿਲੀਵਰੈਂਸ ਨਹੀਂ ਆ। ਕਿਉਂ ਨਹੀਂ ਆ? ਕੀ ਮੇਰੇ ਪਰਮੇਸ਼ਵਰ ਦੇ ਵਿੱਚ ਕੋਈ ਕਮੀ ਆ? ਮੇਰਾ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਆ, ਉਹ ਲਾਲ ਸਮੁੰਦਰ ਦੇ ਵਿੱਚ ਰਾਹ ਬਣਾਉਣ ਦੀ ਤਾਕਤ ਰੱਖਣ ਵਾਲਾ ਪਰਮੇਸ਼ਵਰ ਆ, ਉਹ ਮੂਸਾ ਦੇ ਢਾਂਗੇ ਦੀ ਖੜਕਾਹਟ ਦੇ ਨਾਲ ਉੱਤਰ ਦੇਣ ਵਾਲਾ ਪਰਮੇਸ਼ਵਰ ਆ।
ਮੇਸ਼ਕ ਤੇ ਅਬਦਨਗੋ ਨੂੰ ਅੱਗ ਦੀ ਭੱਠੀ ਦੇ ਵਿੱਚੋਂ ਬਚਾਉਣ ਵਾਲਾ ਪਰਮੇਸ਼ਵਰ ਆ, ਉਹ 38 ਵਰਿਆਂ ਦੇ ਰੋਗੀਆਂ ਨੂੰ ਸ਼ਿਫਾ ਦੇਣ ਵਾਲਾ ਪਰਮੇਸ਼ਵਰ ਆ, ਉਹ ਕੁੱਬਿਆਂ ਦੇ ਕੁੱਬਾਂ ਨੂੰ ਸਿੱਧਾ ਕਰਨ ਵਾਲਾ ਪਰਮੇਸ਼ਵਰ ਆ, ਕੋੜਿਆਂ ਨੂੰ ਸ਼ੁੱਧ ਕਰਨ ਵਾਲਾ ਪਰਮੇਸ਼ਵਰ ਆ, ਪਾਪਾਂ ਤੋਂ ਧਰਮੀ ਬਣਾਉਣ ਵਾਲਾ ਪਰਮੇਸ਼ਵਰ ਆ, ਉਹ ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲਾ ਪਰਮੇਸ਼ਵਰ ਆ। ਪਰ ਕਿਉਂ ਅਸੀਂ ਉਸੇ ਪਰਮੇਸ਼ਵਰ ਦੇ ਪਿੱਛੇ ਚੱਲਣ ਵਾਲੇ ਲੋਕ ਅਜੇ ਵੀ ਆਪਣੇ ਹੀ ਦੁੱਖ ਦੇ ਵਿੱਚ ਫਸੇ ਹੋਏ ਹਾਂ? ਕਿਉਂਕਿ ਅਜੇ ਤੱਕ ਸਾਡਾ ਚਾਲ ਚੱਲਣ ਪਰਮੇਸ਼ਵਰ ਨੂੰ ਚੰਗਾ ਨਹੀਂ ਲੱਗਾ। ਵਚਨ 'ਚ ਲਿਖਿਆ, ਜਦ ਕਿਸੇ ਦੀ ਚਾਲ ਯਹੋਵਾ ਨੂੰ ਪਾਉਂਦੀ ਆ, ਜਦੋਂ ਉਹਨੂੰ ਸਾਡੀ ਚਾਲ ਚੰਗੀ ਲੱਗਣੀ ਸ਼ੁਰੂ ਲੱਗ ਜਾਂਦੀ ਆ, ਸ਼ੁਰੂ ਹੋ ਜਾਂਦੀ ਆ, ਉਦੋਂ ਹੀ ਸਾਡੇ ਵੈਰੀਆਂ ਨਾਲ ਉਹ ਸਾਡਾ ਮੇਲ ਕਰਾ ਦਿੰਦਾ ਆ। ਉਹ ਚੀਜ਼ਾਂ ਜਿਹੜੀਆਂ ਸਾਨੂੰ ਅਸੰਭਵ ਨਜ਼ਰ ਆਉਂਦੀਆਂ, ਉਹ ਚੀਜ਼ਾਂ ਜਿਹੜੀਆਂ ਸਾਨੂੰ ਲੱਗਦੀਆਂ ਹੋ ਹੀ ਨਹੀਂ ਸਕਦੀਆਂ, ਉਹ ਚੀਜ਼ਾਂ ਸਾਨੂੰ ਲੱਗਦਾ ਇਹ ਬੰਦਾ ਕਦੀ ਮੇਰੇ ਪੱਖ 'ਚ ਨਹੀਂ ਖੜਾ ਹੋ ਸਕਦਾ, ਇਹ ਬੰਦਾ ਕਦੀ ਮੇਰੀ ਜ਼ਮੀਨ ਦਾ ਕਬਜ਼ਾ ਨਹੀਂ ਛੱਡ ਸਕਦਾ, ਇਹ ਬੰਦਾ ਕਦੀ ਮੇਰੇ ਪੈਸੇ ਨਹੀਂ ਮੋੜੇਗਾ, ਜਾਂ ਇਹ ਰੋਗੀ ਜਿਹੜਾ ਰੋਗ ਮੇਰੇ ਘਰ ਦੇ ਵਿੱਚ ਆਇਆ, ਮੈਂ ਇਸ ਤੋਂ ਚੰਗਾ ਨਹੀਂ ਹੋ ਸਕਦਾ, ਜਾਂ ਮੇਰਾ ਟੱਬਰ ਇਸ ਤੋਂ ਚੰਗਾ ਨਹੀਂ ਹੋ ਸਕਦਾ, ਮੇਰੀ ਘਰਵਾਲੀ ਨਹੀਂ ਸੁਧਰ ਸਕਦੀ, ਮੇਰਾ ਘਰਵਾਲਾ ਨਹੀਂ ਸੁਧਰ ਸਕਦਾ। ਵਚਨ ਵਿੱਚ ਲਿਖਿਆ, ਜਦ ਕਿਸੇ ਦੀ ਚਾਲ ਯਹੋਵਾ ਨੂੰ ਪਾਉਂਦੀ ਆ ਤਾਂ ਫਿਰ ਸਭ ਕੁਛ ਹੋ ਸਕਦਾ ਆ। ਹਾਲੇਲੂਇਆ। ਜਿਹੜੇ ਅੱਜ ਬਿਮਾਰੀ ਦੇ ਵਿੱਚ ਆਏ ਆ, ਜਾਂ ਚਿਰਾਂ ਤੋਂ ਬਿਮਾਰੀ ਦੇ ਵਿੱਚ ਆ, ਚਾਹੇ ਉਹ ਨਵੇਂ ਆ ਜਾਂ ਪੁਰਾਣੇ ਆ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਚੰਗੇ ਬਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਮਨੁੱਖ ਦੀਆਂ ਅੱਖਾਂ ਦੇ ਵਿੱਚ ਮਨੁੱਖ ਘੱਟਾ ਪਾ ਸਕਦਾ, ਪਰ ਪਰਮੇਸ਼ਵਰ ਦੀ ਅੱਖ ਦੇ ਵਿੱਚ ਘੱਟਾ ਨਹੀਂ ਜਾਣਾ। ਹਾਲੇਲੂਇਆ। ਕਿਉਂਕਿ ਉਹਦੀ ਅੱਖ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਨਿਆਂ ਹੀ ਦੇਖਣ ਦੀ ਤਾਕਤ ਰੱਖਦੀ ਆ। ਹਾਲੇਲੂਇਆ। ਇਸ ਲਈ ਜਦ ਕਦੇ ਵੀ ਕੋਈ ਕੰਮ ਕਰੋ ਤਾਂ ਉਸ ਕੰਮ ਦੇ ਲਈ ਸਿਰਫ ਇੱਕ ਮਿੰਟ ਦੇ ਲਈ ਸੋਚੋ ਕਿ ਜਿਹੜਾ ਮੈਂ ਕੰਮ ਕਰਨ ਲੱਗਾ, ਕੀ ਇਹ ਮੇਰੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਸਹੀ ਆ? ਬਸ ਸਿਰਫ ਇੱਕ ਮਿੰਟ ਦੇ ਲਈ ਸੋਚਣਾ। ਤੁਹਾਨੂੰ ਲੰਮਾ ਟਾਈਮ ਚੌਂਕੜੇ ਮਾਰ ਕੇ ਬੈਠਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਕੰਮ ਕਰਨ ਲੱਗੇ ਤਾਂ ਹੁਣ ਤੁਸੀਂ ਉਸ ਕੰਮ ਲਈ ਇੱਕ ਘੰਟਾ ਪਹਿਲਾਂ ਸੋਚੋ, ਪ੍ਰਾਰਥਨਾ ਕਰੋ, 2 ਘੰਟੇ ਜ਼ਰੂਰ ਕਰੋ। ਭਾਵੇਂ ਤੁਸੀਂ 1 ਘੰਟਾ ਸਵੇਰ ਨੂੰ ਕਰ ਲਓ, 1 ਘੰਟਾ ਦੁਪਹਿਰ ਨੂੰ ਜਾਂ ਸ਼ਾਮ ਨੂੰ ਕਰ ਲਓ, ਜਿੱਦਾਂ ਵੀ ਟਾਈਮ ਡਿਵਾਈਡ ਕਰਕੇ, ਜਿੱਦਾਂ ਵੀ ਤੁਹਾਨੂੰ ਕੰਫਰਟੇਬਲ ਆ, ਜ਼ਰੂਰ ਕਰੋ। ਪਰ ਕੰਮ ਕਰਨ ਤੋਂ ਪਹਿਲਾਂ ਜਦੋਂ ਵੀ ਕੋਈ ਕੰਮ ਕਰਦੇ ਹਾਂ, ਜਦੋਂ ਤੁਸੀਂ ਕਿਸੇ ਨੂੰ ਕੋਈ ਖਾਸ ਸੁਨੇਹਾ ਦੇਣਾ, ਕੋਈ ਗੱਲ ਕਰਨੀ, 1 ਮਿੰਟ ਦੇ ਲਈ ਸੋਚੋ ਕਿ ਜਿਹੜੀ ਗੱਲ ਮੈਂ ਕਰਨ ਲੱਗਾ, ਜਿਹੜਾ ਸੁਨੇਹਾ ਮੈਂ ਦੇਣ ਲੱਗਾ, ਜਿਹੜਾ ਕੰਮ ਮੈਂ ਕਰਨ ਲੱਗਾ ਹਾਂ, ਕੀ ਇਹ ਮੇਰੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਸਹੀ ਆ? ਪਵਿੱਤਰ ਆਤਮਾ ਦੀ ਅਗਵਾਈ ਮੰਗੋ। ਜਦੋਂ ਅਸੀਂ ਇੱਦਾਂ ਕਰਨਾ ਸ਼ੁਰੂ ਕਰਾਂਗੇ, ਸਾਡੀ ਚਾਲ ਬਦਲਣੀ ਸ਼ੁਰੂ ਹੋ ਜਾਊਗੀ। ਜਦੋਂ ਸਾਡੀ ਚਾਲ ਬਦਲੂਗੀ, ਪਰਮੇਸ਼ਵਰ ਦੀ ਅਗਵਾਈ ਦੇ ਅਨੁਸਾਰ ਹੋਊਗੀ, ਸਾਡੀ ਚਾਲ ਪਰਮੇਸ਼ਵਰ ਨੂੰ ਪਸੰਦ ਆਉਣੀ ਸ਼ੁਰੂ ਹੋ ਜੂਗੀ, ਅਤੇ ਜਦੋਂ ਚਾਲ ਪਸੰਦ ਆ ਗਈ, ਸਮਝ ਲਓ ਉਹ ਸਾਰੇ ਕੰਮ ਸਿੱਧੇ ਹੋ ਜਾਣੇ ਜਿਹੜੇ ਸਿੱਧੇ ਅਸੀਂ ਯਿਸੂ ਮਸੀਹ ਦੇ ਨਾਮ 'ਚ ਦੇਖਣੇ ਚਾਹੁੰਦੇ ਹਾਂ। ਹਾਲੇਲੂਇਆ। ਆਓ ਅਸੀਂ ਦੇਖਾਂਗੇ ਕਹਾਤਾਂ ਦੀ ਕਿਤਾਬ, ਉਸਦਾ 28 ਨੰਬਰ ਅਧਿਆਇ ਔਰ ਉਸਦੀ 20 ਨੰਬਰ ਪੰਕਤੀ 'ਚ ਇਸ ਤਰ੍ਹਾਂ ਲਿਖਿਆ ਹੈ, ਸੱਚੇ ਪੁਰਸ਼ ਉੱਤੇ ਘਨੇਰੀਆਂ ਅਸੀਸਾਂ ਹੋਣਗੀਆਂ, ਪਰ ਜਿਹੜਾ ਧੰਨਵਾਨ ਹੋਣ ਵਿੱਚ ਕਾਹਲੀ ਕਰਦਾ ਹੈ ਉਹ ਬਿਨਾਂ ਡੰਨ ਦੇ ਨਾ ਛੁੱਟੇਗਾ। ਪੰਜਾਬੀ ਦੀ ਬਾਈਬਲ ਦੇ ਵਿੱਚ ਲਿਖਿਆ ਸੱਚੇ ਪੁਰਸ਼ ਦੇ ਉੱਤੇ, ਪਰ ਅੰਗਰੇਜ਼ੀ ਦੀ ਬਾਈਬਲ ਦੇ ਵਿੱਚ ਲਿਖਿਆ ਫੇਥਫੁੱਲ ਮੈਨ, ਭਾਵ ਵਫਾਦਾਰ ਮਨੁੱਖ ਦੇ ਉੱਤੇ। ਸੋ ਬਾਈਬਲ ਇੱਦਾਂ ਦੱਸਦਾ ਕਿ ਉਹ ਮਨੁੱਖ ਜਿਹੜਾ ਵਫਾਦਾਰ ਆ, ਪਰਮੇਸ਼ਵਰ ਦੇ ਨਾਲ ਵਫਾਦਾਰ ਆ, ਉਹਦੇ ਉੱਤੇ ਘਨੇਰੀਆਂ ਅਸੀਸਾਂ ਹੋਣਗੀਆਂ। ਘਨੇਰੀਆਂ ਦਾ ਮਤਲਬ ਕੀ ਹੋਇਆ? ਗਿਣਨ ਨਾਲੋਂ ਵਾਧੂ, ਬਹੁਤ ਜ਼ਿਆਦਾ, ਬਹੁਤਾਇਤ ਦੇ ਨਾਲ ਕਹਿੰਦਾ ਅਸੀਸਾਂ ਹੋਣਗੀਆਂ, ਪਰ ਜਿਹੜਾ ਧੰਨਵਾਨ ਹੋਣ ਵਿੱਚ ਕਾਹਲੀ ਕਰਦਾ ਉਹ ਬਿਨਾਂ ਡੰਨ ਦੇ ਨਾ ਛੁੱਟੇਗਾ। ਧੰਨਵਾਨ ਹੋਣ ਵਿੱਚ ਕਾਹਲੀ ਕਰਨ ਦਾ ਮਤਲਬ ਕੀ ਆ? ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਆਉਂਦੇ ਹਾਂ, ਸਾਨੂੰ ਲੱਗਦਾ ਬਸ ਅਸੀਂ ਮੰਗ ਲਈਏ, ਸਵਰਗ ਨੂੰ ਜਾਣਾ ਇੱਕ ਦੂਰ ਦੀ ਗੱਲ ਆ, ਆਉਂਦੇ ਹੀ ਰਹਿਣਾ ਚਰਚ ਨੂੰ, ਫਿਰ ਕਿਸੇ ਦਿਨ ਪ੍ਰਾਰਥਨਾ ਕਰ ਲਾਂਗੇ ਸਵਰਗ ਨੂੰ ਜਾਣ ਵਾਲੀ, ਪਰ ਪ੍ਰਭੂ ਜੀ ਪਹਿਲਾਂ ਬੁਖਾਰ ਤੋਂ ਤਾਂ ਚੰਗੀਆਂ ਕਰ ਦਿਓ, ਪ੍ਰਭੂ ਜੀ ਪਹਿਲਾਂ ਫਰਿੱਜ ਤਾਂ ਦੇ ਦਿਓ,
कूलर तो दे दो प्रभु जी, चार पांच वीजे तो लवा दियो न्याणियां दे, साडे भी लवा दियो नाल। भाव जदों असी मटीरियल दे पिछे जाने हाँ, दुनियावी चीज़ां नू कठिया करन दी असी काली करदे हाँ, कहिंदा ओ बिना डन दे ना छुट्टेगा, उन्हों जरूर सज़ा मिलूगी। ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਆ, ਸੱਚਮੁੱਚ ਤੁਹਾਡੀਆਂ ਜ਼ਰੂਰਤਾਂ ਤੁਹਾਨੂੰ ਲੈ ਕੇ ਆਈਆਂ ਆ। ਅਰ ਦਾਊਦ ਰਾਜਾ ਕਹਿੰਦਾ ਆ, ਕਹਿੰਦਾ ਚੰਗਾ ਹੋਇਆ ਕਿ ਮੈਂ ਦੁਖੀ ਹੋਇਆ, ਕਹਿੰਦਾ ਜੇ ਮੈਂ ਦੁਖੀ ਨਾ ਹੁੰਦਾ ਮੈਂ ਤੇਰੀ ਵਿਵਸਥਾ ਨੂੰ ਨਾ ਸਮਝਦਾ। ਜੇ ਸਾਡੇ ਉੱਤੇ ਦੁੱਖ ਨਾ ਆਇਆ ਹੁੰਦਾ, ਜੇ ਆਪਾਂ ਕਿਸੇ ਪ੍ਰੋਬਲਮ ਵਿੱਚ ਨਾ ਫਸੇ ਹੁੰਦੇ, ਕਿਸੇ ਸਮੱਸਿਆ ਵਿੱਚ ਨਾ ਹੁੰਦੇ, ਆਪਾਂ ਪਰਮੇਸ਼ਵਰ ਦੇ ਨੇੜੇ ਨਹੀਂ ਆਉਣਾ ਸੀ। ਅਸੀਂ ਕਹਿਣਾ ਸੀ ਬਾਹਲੇ ਸੌਖੇ ਹਾਂ, ਰੱਬ ਦੀ ਸਾਨੂੰ ਕੀ ਜ਼ਰੂਰਤ ਆ। ਪਰ ਸਾਡੇ ਉੱਤੇ ਦੁੱਖ ਆਇਆ, ਉਸ ਦੁੱਖ ਦਾ ਕਿਤਿਓਂ ਹੱਲ ਨਹੀਂ ਹੋਇਆ, ਉਸ ਦੁੱਖ ਨੂੰ ਲੈ ਕੇ ਅਸੀਂ ਯਹੋਵਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਪ੍ਰਾਰਥਨਾਵਾਂ ਕੀਤੀਆਂ, ਪਵਿੱਤਰ ਆਤਮਾ ਦੀ ਅਗਵਾਈ ਮੰਗੀ, ਔਰ ਸਾਨੂੰ ਉਸ ਦੁੱਖ ਤੋਂ ਛੁਟਕਾਰਾ ਵੀ ਮਿਲਿਆ। ਪਰ ਜੇ ਅਸੀਂ ਸਿਰਫ ਤੇ ਸਿਰਫ ਆਪਣੇ ਸਰੀਰ ਦੇ ਲਈ ਸੋਚੀਏ, ਆਪਣੇ ਸਰੀਰ ਦੇ ਸੁੱਖਾਂ ਦੇ ਲਈ ਸੋਚੀਏ, ਤਾਂ ਵਚਨ ਲਿਖਦਾ ਕਹਿੰਦਾ ਡੰਨ ਬਿਨਾਂ ਨਹੀਂ ਛੁੱਟੇਗਾ। ਉਹ ਡੰਨ ਦਾ ਕੀ ਮਤਲਬ ਆ? ਭਾਵ ਇਹ ਉਹਨੇ ਸਵਰਗ 'ਚ ਨਹੀਂ ਜਾਣਾ, ਉਹਨੇ ਹੇਠਾਂ ਹੀ ਰਹਿ ਜਾਣਾ ਨਰਕ ਦੀ ਅੱਗ ਵਾਸਤੇ। ਪਰ ਉਹ ਕੀ ਕਹਿੰਦਾ ਆ? ਕਹਿੰਦਾ ਸੱਚੇ ਪੁਰਸ਼ ਉੱਤੇ ਘਨੇਰੀਆਂ ਅਸੀਸਾਂ ਹੋਣਗੀਆਂ। ਜੇ ਤੁਸੀਂ ਚਾਹੁੰਦੇ ਆ ਕਿ ਹਜ਼ਾਰਾਂ ਹੀ ਬਰਕਤਾਂ ਤੁਹਾਡੇ ਉੱਤੇ ਹੋਣ, ਫਿਰ ਜੇ ਰੱਖੋ ਜਦੋਂ ਆਪਾਂ ਕਿਸੇ ਨੂੰ ਗ੍ਰੀਟ ਕਰਦੇ ਹਾਂ ਸਾਨੂੰ ਇੱਕ ਅਸੀਸ ਮਿਲਦੀ ਆ, ਜਦੋਂ ਆਪਾਂ ਕਿਸੇ ਨੂੰ ਨਮਸਤੇ ਕਰਦੇ ਹਾਂ, ਵਿਸ਼ ਕਰਦੇ ਹਾਂ, ਜੈ ਮਸੀਹ ਦੀ ਕਹਿੰਦੇ ਹਾਂ, ਜਾਂ ਆਪਣੇ ਕਲਚਰ ਦੇ ਵਿੱਚ ਆਪਾਂ ਨੀਵੇਂ ਹੋ ਕੇ ਮਿਲਦੇ ਹਾਂ ਉਹਨਾਂ ਨੂੰ, ਤਾਂ ਇੱਕ ਅਸੀਸ ਦਿੰਦੇ ਆ ਕਿ ਕੋਈ ਕਹਿੰਦਾ ਰੱਬ ਤੈਨੂੰ ਲੰਮੀ ਉਮਰ ਦੇਵੇ, ਕੋਈ ਕਹਿੰਦਾ ਰੱਬ ਤੈਨੂੰ ਪੁੱਤ ਦੇਵੇ, ਕੋਈ ਕਹਿੰਦਾ ਰੱਬ ਤੈਨੂੰ ਰਿਜ਼ਕ ਦੇਵੇ, ਇੱਕ ਅਸੀਸ ਮਿਲਦੀ ਆ। ਪਰ ਤੁਹਾਨੂੰ ਲੱਗਦਾ ਕਿ ਉਹ ਅਸੀਸ ਸਾਡੀ ਲਾਈਫ ਦੇ ਵਿੱਚ ਕੰਮ ਕਰਦੀ ਆ? ਕਿਉਂ ਕੰਮ ਨਹੀਂ ਕਰਦੀ? ਕਰਨੀ ਤਾਂ ਚਾਹੀਦੀ ਆ, ਪਰ ਕਿਉਂ ਕੰਮ ਨਹੀਂ ਕਰਦੀ? ਪਹਿਲੀ ਗੱਲ, ਜਦੋਂ ਸਾਨੂੰ ਅਸੀਸ ਮਿਲਦੀ ਅਸੀਂ ਰਿਸੀਵ ਨਹੀਂ ਕਰਦੇ, ਕਿਉਂਕਿ ਸਾਡੇ ਦਿਲ ਦੇ ਅੰਦਰ ਜਿਸ ਮਨੁੱਖ ਨੂੰ ਅਸੀਂ ਗ੍ਰੀਟ ਕਰ ਰਹੇ ਸਾਨੂੰ ਉਹਦੇ ਲਈ ਇੱਜ਼ਤ ਨਹੀਂ ਹੁੰਦੀ, ਉਹਦੇ ਲਈ ਸਾਡੇ ਅੰਦਰ ਕੋਈ ਸੱਚੀ ਭਾਵਨਾ, ਕੋਈ ਅੱਛੀ ਭਾਵਨਾ ਨਹੀਂ ਹੁੰਦੀ। ਅਸੀਂ ਸਿਰਫ ਇੱਕ ਫਰਜ਼ ਜਿਹਾ ਨਿਭਾਉਂਦੇ ਹਾਂ, ਨੀਵੇਂ ਹੋਣਾ ਬਸ ਇੱਦਾਂ ਜਿਹਾ ਟੇਢਾ ਜਿਹਾ ਕਰਕੇ ਇੱਕ ਫੋਰਮੈਲਿਟੀ ਕਰਦੇ ਹਾਂ। ਪੈਰੀਂ ਹੱਥ ਲਾਉਣਾ ਬਾਈਬਲ ਦੇ ਵਿੱਚ ਨਹੀਂ ਆ, ਪਰ ਜਿਹੜੇ ਲਗਾਉਂਦੇ ਆ ਉਹ ਪੈਰੀਂ ਹੱਥ ਨਹੀਂ ਲਗਾਉਂਦੇ, ਉਹ ਬਸ ਇੱਕ ਵਿਖਾਵਾ ਕਰਦੇ ਆ, ਔਰ ਫਿਰ ਵੀ ਉਹਨਾਂ ਨੂੰ ਇੱਕ ਬਲੈਸਿੰਗ ਮਿਲਦੀ ਆ, ਪਰ ਉਹ ਉਹਦੇ ਉੱਤੇ ਕੰਨ ਵੀ ਨਹੀਂ ਲਾਉਂਦੇ। ਦੇਖੋ ਜਦੋਂ ਅਸੀਂ ਇਗਜ਼ਾਮ ਦੇ ਲਈ ਜਾਂਦੇ ਹਾਂ, ਇੰਟਰਵਿਊ ਲਈ ਜਾਂਦੇ ਹਾਂ, ਕੋਈ ਨਵਾਂ ਕੰਮ ਕਰਨ ਲਈ ਜਾਂਦੇ ਹਾਂ, ਕਿਸੇ ਚੰਗੇ ਕੰਮ ਲਈ ਨਿਕਲਦੇ ਹਾਂ, ਤਾਂ ਮਾਤਾ ਪਿਤਾ ਜਾਂ ਸਾਡੇ ਜਿਹੜੇ ਬਹੁਤ ਪਿਆਰ ਕਰਨ ਵਾਲੇ ਆ ਉਹ ਸਾਨੂੰ ਅਸੀਸ ਦਿੰਦੇ ਆ, ਰੱਬ ਤੇਰੇ ਨਾਲ ਹੋਵੇ, ਤੇਰਾ ਕੰਮ ਦੇ ਵਿੱਚ ਤੂੰ ਸਫਲ ਹੋਵੇਂ, ਤੁਹਾਨੂੰ ਚੰਗਾ ਲੱਗਦਾ ਆ। ਜੇ ਤੁਹਾਨੂੰ ਉਹ ਅਸੀਸ ਨਾ ਦੇਣ ਤਾਂ ਵੀ ਕੋਈ ਬਾਹਲਾ ਫਰਕ ਨਹੀਂ ਪੈਣਾ, ਪਰ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਅੰਦਰ ਹੁੰਦਾ ਮੈਂ ਫਲਾਨੇ ਮਨੁੱਖ ਨੂੰ ਮਿਲ ਕੇ ਜਾਣਾ ਜੇ ਉਹਨੇ ਮੇਰੇ ਲਈ ਚੰਗਾ ਬੋਲ ਦਿੱਤਾ ਹੋ ਜਾਣਾ ਆ, ਕਿਉਂਕਿ ਤੁਹਾਡੇ ਅੰਦਰ ਇੱਕ ਵਿਸ਼ਵਾਸ ਹੁੰਦਾ ਕਿ ਜੇ ਉਹਨੇ ਮੈਨੂੰ ਚੰਗਾ ਕਹਿ ਦਿੱਤਾ, ਕਿਉਂਕਿ ਉਹਨੇ ਜੋ ਵੀ ਅਸੀਸ ਦੇਣੀ ਉਹ ਦਿਲੋਂ ਦੇਣੀ ਆ, ਅਤੇ ਉਸ ਅਸੀਸ ਨੇ ਕੰਮ ਕਰ ਜਾਣਾ ਆ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਕੰਮ ਕਰ ਜਾਂਦੀ ਆ। ਅਗਰ ਅਸੀਂ ਇਨਸਾਨ ਦੇ ਲਫਜ਼ਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ ਕਿ ਅਗਰ ਉਹ ਕਹਿ ਦੇਵੇ ਤਾਂ ਸਾਡੇ ਲਈ ਹੋ ਜਾਣਾ ਆ, ਅਤੇ ਜੇ ਤੁਸੀਂ ਆਪਣੀ ਪ੍ਰਾਰਥਨਾ ਦੇ ਉੱਤੇ ਵਿਸ਼ਵਾਸ ਕਰੋ ਕਿ ਜੋ ਮੇਰੇ ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ ਆ ਉਹਨੇ ਮੇਰੇ ਲਈ ਕਰ ਦੇਣਾ ਆ, ਤੁਹਾਡੇ ਲਈ ਹੋ ਜਾਣਾ ਆ। ਹਾਲੇਲੂਇਆ। ਪਰ ਕਦੋਂ ਹੋਣਾ ਆ? ਕਹਿੰਦਾ ਸੱਚੇ ਪੁਰਸ਼ ਦੇ ਉੱਤੇ, ਜਦੋਂ ਅਸੀਂ ਵਫਾਦਾਰ ਹੋ ਗਏ, ਜਦੋਂ ਅਸੀਂ ਸੱਚਾਈ ਦਾ ਪੱਲਾ ਫੜ ਲਿਆ, ਜਦੋਂ ਅਸੀਂ ਪਰਮੇਸ਼ਵਰ ਦੇ ਆਖੇ ਲੱਗਣਾ ਸ਼ੁਰੂ ਹੋ ਗਏ। ਫਰਜ਼ ਕਰੋ ਕਿ ਤੁਸੀਂ 2 ਘੰਟੇ ਪ੍ਰਾਰਥਨਾ ਕਰਦੇ ਹਾਂ, ਤੁਸੀਂ ਚਰਚ ਨੂੰ ਆਉਂਦੇ ਹਾਂ, ਤੁਸੀਂ ਬਹੁਤ ਸੋਹਣੀ ਤਰ੍ਹਾਂ ਸਾਰਿਆਂ ਨੂੰ ਮਿਲਦੇ ਹਾਂ, ਔਰ ਤੁਸੀਂ ਸੋਚਦੇ ਹਾਂ ਕਿ ਪਰਮੇਸ਼ਵਰ ਦੇ ਨਾਲ ਇਦੋਂ ਵੱਧ ਵਫਾਦਾਰੀ ਜਿਹੜੀ ਨਹੀਂ ਹੋ ਸਕਦੀ, ਪਰ ਤੁਸੀਂ ਘਰ ਦੇ ਵਿੱਚ ਆਪਸ ਵਿੱਚ ਲੜਾਈ ਝਗੜਾ ਰੱਖਦੇ ਹਾਂ, ਆਪਣੇ ਬੱਚਿਆਂ ਨੂੰ
ਨੂੰ ਸਹੀ ਤਰੀਕੇ ਨਾਲ ਨਹੀਂ ਬੋਲਦੇ ਜਾਂ ਅਸੀਂ ਆਪਣੇ ਮਾਤਾ ਪਿਤਾ ਨੂੰ ਸਹੀ ਤਰੀਕੇ ਨਾਲ ਨਹੀਂ ਬੋਲਦੇ, ਆਪਣੇ ਭੈਣਾਂ ਭਰਾਵਾਂ ਦੀ ਇੱਜ਼ਤ ਨਹੀਂ ਕਰਦੇ, ਜਾਂ ਜੋ ਸਾਡੇ ਨਿੱਜੀ ਫਰਜ਼ ਦੁਨੀਆਦਾਰੀ ਦੇ ਤੌਰ 'ਤੇ ਚਾਹੀਦੇ ਸਾਨੂੰ ਕਰਨੇ ਉਹ ਨਹੀਂ ਕਰਦੇ, ਕੀ ਤੁਹਾਨੂੰ ਲੱਗਦਾ ਕਿ ਅਸੀਂ ਪਰਮੇਸ਼ਵਰ ਦੇ ਨਾਲ ਵਫ਼ਾਦਾਰ ਹਾਂ? ਜੇਕਰ ਅਸੀਂ ਦੁਨੀਆ ਦੇ ਵਿੱਚ ਵਫ਼ਾਦਾਰ ਨਹੀਂ ਬਣਾਂਗੇ, ਅਸੀਂ ਪਰਮੇਸ਼ਵਰ ਦੀ ਨਿਗਾਹ ਵਿੱਚ ਵਫ਼ਾਦਾਰ ਨਹੀਂ ਹੋ ਸਕਦੇ। ਫਰਜ਼ ਕਰੋ ਕਿ ਮੇਰੀ 1000 ਰੁਪਈਆ ਤਨਖਾਹ ਆ, ਅਰ ਮੈਂ 100 ਰੁਪਈਆ ਦਸਵੰਧ ਵੀ ਕੱਢ ਦਿੱਤਾ, ਇਹ ਸੀ ਮੇਰੀ ਪਰਮੇਸ਼ਵਰ ਦੇ ਲਈ ਵਫ਼ਾਦਾਰੀ। ਪਰ ਆਫਿਸ ਦੇ ਵਿੱਚ ਮੇਰੇ ਕੋਲ ਲੱਖਾਂ ਦਾ ਹਿਸਾਬ ਆ, ਅਰ ਉਹਦੇ ਵਿੱਚੋਂ ਮੈਂ ਇੱਕ ਐਂਟਰੀ ਪਾਉਣੀ ਮਨ੍ਹਾ ਕਰ ਦਿੱਤੀ ਭਾਵੇਂ ਉਹ ਸਿਰਫ 1000 ਰੁਪਏ ਦੀ ਹੋਵੇ, ਅਰ ਮੈਂ 1 ਲੱਖ ਰੁਪਏ ਦੇ ਵਿੱਚੋਂ ਜੋ ਵੀ ਬਾਕੀ ਸਾਰੇ ਪੈਸੇ ਉਹ ਮੈਂ ਆਪਣੇ ਬੌਸ ਨੂੰ ਦੇ ਦਿੱਤੇ, ਆਪਣਾ ਦਸਵੰਧ ਵੀ ਚਰਚ ਵਿੱਚ ਪਾ ਦਿੱਤਾ। ਕੀ ਅਸੀਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਵਫ਼ਾਦਾਰ ਹੋ ਸਕਦੇ ਹਾਂ? ਅਸੀਂ ਤਾਂ ਦਸਵੰਧ ਪਾਇਆ ਆ, ਪਰਮੇਸ਼ਵਰ ਦੀ ਨਿਗਾਹ 'ਚ ਤਾਂ ਵਫ਼ਾਦਾਰ ਹੋਣੇ ਚਾਹੀਦੇ ਹਾਂ, ਬੌਸ ਦੀ ਨਿਗਾਹ ਦੇ ਵਿੱਚ ਨਹੀਂ। ਪਰ ਅਸੀਂ ਅਗਰ ਅਸੀਂ ਦਸਵੰਧ ਪਾਇਆ ਆ ਪਰ ਅਸੀਂ ਆਪਣੇ ਕੰਮ ਦੇ ਵਿੱਚ ਵਫ਼ਾਦਾਰ ਨਹੀਂ ਹਾਂ ਤਾਂ ਅਸੀਂ ਪਰਮੇਸ਼ਵਰ ਦੇ ਨਾਲ ਵੀ ਵਫ਼ਾਦਾਰ ਨਹੀਂ ਆ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤਾ ਆ ਕਿ ਤੁਸੀਂ ਹਰ ਜਗ੍ਹਾ 'ਤੇ ਸੱਚਾਈ ਦੇ ਨਾਲ ਚੱਲਣਾ ਆ, ਹਰ ਜਗ੍ਹਾ 'ਤੇ ਵਫ਼ਾਦਾਰੀ ਦੇ ਨਾਲ ਚੱਲਣਾ। ਇਸ ਲਈ ਉਹ ਸਾਡਾ ਭਾਵੇਂ ਕੰਮ ਹੋਵੇ, ਸਾਡਾ ਚਰਚ ਹੋਵੇ, ਸਾਡਾ ਘਰ ਹੋਵੇ, ਸਾਡਾ ਆਫਿਸ ਹੋਵੇ ਜਾਂ ਸਾਡਾ ਸਕੂਲ ਹੋਵੇ। ਕੁਛ ਇੱਥੇ ਸਟੂਡੈਂਟਸ ਹੋ ਸਕਦੇ ਆ, ਉਹ ਜਦੋਂ ਟੀਚਰ ਆਉਂਦੇ ਉਦੋਂ ਬਹੁਤ ਵਧੀਆ ਹੁੰਦੇ, ਪਰ ਟੀਚਰ ਦੀ ਪਿੱਠ ਪਿੱਛੇ ਟੀਚਰ ਦੇ ਲਈ ਬਹੁਤ ਖਰਾਬ ਅੱਖਰ ਬੋਲਦੇ ਆ। ਬਹੁਤ ਸਾਰੇ ਇੱਥੇ ਇੰਪਲੋਇਜ਼ ਬੈਠੇ ਆ ਜਿਹੜੇ ਆਪਣੇ ਬੌਸ ਦੇ ਸਾਹਮਣੇ ਜੀ ਸਰ ਕਰਦੇ ਆ, ਪਰ ਬੌਸ ਦੇ ਜਾਣ ਦੇ ਪਿੱਛੋਂ ਉਹਨੂੰ ਲਾਂਤਾਂ ਪਾਉਂਦੇ ਆ ਅਤੇ ਗਾਲਾਂ ਕੱਢਦੇ ਆ। ਕੀ ਤੁਹਾਨੂੰ ਲੱਗਦਾ ਆ ਕਿ ਉਹ ਜਿਹੜਾ ਬੌਸ ਆ ਜਿਹਨੂੰ ਤੁਸੀਂ ਜਦੋਂ ਗ੍ਰੀਟ ਕਰ ਰਹੇ ਸੀ, ਜਦੋਂ ਤੁਸੀਂ ਉਹਦੀ ਖੁਸ਼ਾਮਦੀ ਕਰ ਰਹੇ ਸੀ, ਉਦੋਂ ਪਰਮੇਸ਼ਵਰ ਦੀਆਂ ਅੱਖਾਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਸੀ, ਪਰ ਜਦੋਂ ਉਹਦੇ ਜਾਣ ਪਿੱਛੇ ਤੁਸੀਂ ਲਾਂਤਾਂ ਪਾ ਰਹੇ ਸੀ, ਉਦੋਂ ਪਰਮੇਸ਼ਵਰ ਦੀਆਂ ਅੱਖਾਂ ਬੰਦ ਹੋ ਗਈਆਂ ਸੀ? ਪਰਮੇਸ਼ਵਰ ਉਦੋਂ ਵੀ ਤੁਹਾਨੂੰ ਦੇਖ ਰਹੇ ਸੀ ਜਦੋਂ ਤੁਸੀਂ ਖੁਸ਼ਾਮਦੀ ਕਰ ਰਹੇ ਸੀ, ਔਰ ਉਦੋਂ ਵੀ ਤੁਹਾਨੂੰ ਦੇਖ ਹੀ ਰਹੇ ਸੀ ਜਦੋਂ ਤੁਸੀਂ ਉਹਨੂੰ ਫਿਟਕਾਰਾਂ ਪਾ ਰਹੇ ਸੀ। ਅਗਰ ਤੁਸੀਂ ਚਾਹੁੰਦੇ ਆ ਸਾਡੇ ਉੱਤੇ ਘਨੇਰੀਆਂ ਅਸੀਸਾਂ ਹੋਣ, ਸਾਡੇ ਧੀਆਂ ਪੁੱਤਰ ਖੁਸ਼ ਹੋਣ, ਸਾਡੇ ਘਰਾਂ ਦੇ ਵਿੱਚ ਵਚਨ ਦੇ ਵਿੱਚ ਲਿਖਿਆ ਯਹੋਵਾ ਸਾਨੂੰ ਇੰਨਾ ਦੇਣਾ ਚਾਹੁੰਦਾ ਆ ਕਿ ਸਾਡੇ ਵਰਤਣ ਦੇ ਲਈ ਵਾਫਰ ਹੋਵੇ, ਹਰ ਕੰਮ ਦੇ ਲਈ ਬਹੁਤਾ ਹੋਵੇ ਸਾਡੇ ਕੋਲ, ਇੰਨਾ ਸਾਨੂੰ ਦੇਣਾ ਚਾਹੁੰਦਾ, ਪਰ ਕਿਉਂ ਨਹੀਂ ਮਿਲ ਰਿਹਾ? ਕਿਉਂ ਅਸੀਂ ਕਹਿੰਦੇ ਜੀ ਸਾਡਾ ਹੱਥ ਤੰਗ ਹੀ ਆ, ਕਿਉਂ ਅਸੀਂ ਕਹਿੰਦੇ ਸਾਡਾ ਸਰ ਨਹੀਂ ਰਿਹਾ? ਕਿਤੇ ਨਾ ਕਿਤੇ ਅਸੀਂ ਵਫ਼ਾਦਾਰੀ ਦੇ ਵਿੱਚ ਘੱਟ ਹਾਂ। ਸੋ ਸਾਨੂੰ ਪਰਮੇਸ਼ਵਰ ਜੀ ਤੋਂ ਪੁੱਛਣਾ ਪੈਣਾ ਆ, ਪ੍ਰਭੂ ਸਾਨੂੰ ਉਹ ਫੀਲਡ ਦਿਖਾਓ, ਸਾਨੂੰ ਉਹ ਹਿੱਸਾ ਦਿਖਾਓ ਜਿੱਥੇ ਅਸੀਂ ਵਫ਼ਾਦਾਰੀ ਦੇ ਵਿੱਚ ਬੇਵਫਾਈ ਕਰ ਰਹੇ ਹਾਂ, ਜਿੱਥੇ ਅਸੀਂ ਵਫ਼ਾਦਾਰੀ ਨਹੀਂ ਕਰ ਰਹੇ। ਪ੍ਰਭੂ ਸਾਨੂੰ ਸਮਰਥ ਦਿਓ ਅਸੀਂ ਵਫ਼ਾਦਾਰ ਹੋਈਏ। ਪ੍ਰਭੂ ਮੈਨੂੰ ਜ਼ੋਰ ਦਿਓ ਮੈਂ ਚੋਰੀ ਕਰਨੀ ਛੱਡਾਂ, ਪ੍ਰਭੂ ਮੈਨੂੰ ਜ਼ੋਰ ਦਿਓ ਮੈਂ ਝੂਠ ਬੋਲਣਾ ਛੱਡਾਂ, ਪ੍ਰਭੂ ਮੇਰੀ ਅਗਵਾਈ ਕਰੋ ਕਿ ਮੈਂ ਸੱਚ ਬੋਲਣਾ ਸ਼ੁਰੂ ਕਰਾਂ, ਪ੍ਰਭੂ ਮੇਰੀ ਅਗਵਾਈ ਕਰੋ ਕਿ ਮੈਂ ਵਫ਼ਾਦਾਰ ਹੋ ਸਕਾਂ, ਤਾਂ ਜੋ ਪ੍ਰਭੂ ਤੇਰੀ ਹਜ਼ੂਰੀ ਦੇ ਵਿੱਚੋਂ ਮੇਰੇ ਉੱਤੇ ਘਨੇਰੀਆਂ ਅਸੀਸਾਂ ਆਉਣ। ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ ਬਿਮਾਰੀਆਂ ਚਲੇ ਜਾਣੀਆਂ ਆ, ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ ਗਰੀਬੀ ਮਿਟ ਜਾਣੀ ਆ, ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ ਧੀਆਂ ਪੁੱਤਰ ਆਖੇ ਲੱਗਣੇ ਸ਼ੁਰੂ ਹੋ ਜਾਣੇ ਆ, ਜਦੋਂ ਘਨੇਰੀਆਂ ਅਸੀਸਾਂ ਆਉਣਗੀਆਂ ਸਾਨੂੰ ਪਰਮੇਸ਼ਵਰ ਦੁਨੀਆ ਦੇ ਕੰਢੇ ਤੱਕ ਆਪਣੀ ਗਵਾਹੀ ਦੇ ਲਈ ਲੈ ਕੇ ਜਾਊਗਾ ਕਿ ਮੇਰੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਆਹ ਕੰਮ ਕੀਤਾ ਆ। ਹਾਲੇਲੂਇਆ। ਸੋ ਅਗਰ ਤੁਸੀਂ ਚਾਹੁੰਦੇ ਆ ਘਨੇਰੀਆਂ ਅਸੀਸਾਂ ਨੂੰ ਲੈਣਾ ਤਾਂ ਪ੍ਰਭੂ ਦਾ ਆਤਮਾ ਇੱਦਾਂ ਹੀ ਸਿਖਾਲਦਾ ਆ, ਸਾਨੂੰ ਵਫ਼ਾਦਾਰ ਹੋਣਾ ਪੈਣਾ ਹੈ। ਪਰਮੇਸ਼ਵਰ ਦੀ ਬਰਕਤ ਹੁਣ ਤੋਂ ਹਮੇਸ਼ਾ ਤੱਕ ਪਰਮੇਸ਼ਵਰ ਦੇ ਚਾਹੁਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ। ਹੋਰ ਵੀਡੀਓਜ਼ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਪਾਸਟਰ ਦਿਓਲ ਖੋਜੇਵਾਲਾ। ਹਰ ਸਮੇਂ ਪਰਮੇਸ਼ਵਰ ਦੇ ਵਚਨ ਦਾ ਆਨੰਦ ਲੈਣ ਦੇ ਲਈ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਪਾਸਟਰ ਦਿਓਲ ਖੋਜੇਵਾਲਾ ਜੀਸਸ ਹੀਲਿੰਗ ਮਿਨਿਸਟਰੀ। ਸਤਸੰਗ ਦਾ ਸਮਾਂ ਹਰ ਐਤਵਾਰ ਅਤੇ ਹਰ ਵੀਰਵਾਰ ਸਵੇਰੇ 10 ਵਜੇ ਤੋਂ 2 ਵਜੇ ਤੱਕ। ਪ੍ਰਾਰਥਨਾ ਕਰਵਾਉਣ ਅਤੇ ਹੋਰ ਜਾਣਕਾਰੀ ਲਈ ਤੁਸੀਂ ਸਾਡੇ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ 0182 5 16 7 77।